ਹੋ ਗਿਆ ਥਾਂ ਕਿੱਲਾ। ਅੱਗੇ ਉੱਥੋਂ ਕੱਲੇ ਨੇ ਪੜਤੀ ਆ। ਡਾਕਟਰ ਪਾਟੋ ਨੂੰ ਥੋੜਾ ਥੋੜਾ ਤੋੜ ਕੇ ਲੱਗਾ ਜੇ ਪਿੱਛੋਂ ਤੇਜ਼ ਹੁੰਦਾ ਫੇਰ ਕੱਲੇ ਨੇ ਝਾੜ ਜਾਣੀ। ਇਹਨੂੰ ਮਾੜਾ ਲਿਆ ਕੇ ਆਈ ਇਹਨੂੰ। ਹੈਲੋ ਕਾਲੀ ਆਟ ਜੀ ਵਾਲੀ ਪੱਧਰੀ ਗਈ ਹੈ। ਸਟੋਜਨ ਕਿੱਥੇ ਕਾਲੀ? ਸਟੋਜਨ ਉਹ ਖੱਤੇ ਜਾ ਅੱਟ ਪੱਧਰੀ ਕਰੋ ਮਾੜੀ ਜੀ ਇਹਦੀ। ਮੈਂ ਤਾਰ ਦਾ ਕਰਕੇ ਖੜਾ ਰਾਤੀ ਮੀਂਹ ਪਿਆ ਕਹਿੰਦਾ ਤੇ ਮਸ਼ੀਨ ਨਾਲ ਵੜ ਦੇ ਕੇ ਇੰਜਣ ਸੀਜ ਹੋ ਗਿਆ। ਆ ਵਿਨੋਦ ਸੀ ਇੱਥੇ ਖੜਾ। ਆ ਜਾ ਥੱਲੇ ਆ ਜਾ। ਇੱਥੇ ਕੱਲੇ ਨਾ ਆਰਾਮ ਨਾਲ ਕਰ ਲੈਣੀ। ਉਹਦਾ ਬੜੀ ਕਰਦੇ